राजू दिड़बा मेरे को खड़े है बकरा ब्रीडर आपा देंगे ठीक है की हाल है भाई जी ਕਿਹੜਾ ਪਿੰਡ ਹੈ ਬਾਈ ਜੀ ਆਪਣਾ ਨੱਥ ਲਾਲੇ ਕਿਹੜੇ ਜ਼ਿਲ੍ਹਾ ਬਾਈ ਫਰੀਦਕੋਟ ਜ਼ਿਲ੍ਹਾ ਫਰੀਦਕੋਟ ਠੀਕ ਹੈ ਕਿੰਨੀ ਹਾਈਟ ਹੋਊ ਵੀਰੇ ਦੀ ਮੇਰੀ ਹੋ ਗਈ 43 ਇੰਚ ਹਾਈਟ ਆ ਤੇ ਦੰਦ ਵੀਰੇ ਕਿੰਨੇ ਕਿਹਾ ਜੀ ਚਾਰ ਦੰਦ ਠੀਕ ਹੈ 42 ਠੀਕ ਹੈ ਬਾਈ ਜੀ ਪਹਿਲਾਂ ਕੰਪੀਟੀਸ਼ਨ ਵਿੱਚ ਪਾਇਆ ਵੀ ਹਾਂਜੀ ਫੁੱਲੇ ਵਾਲੇ ਹਾਂਜੀ ਠੀਕ ਹੈ ਕੀ ਪੋਜੀਸ਼ਨ ਸੀ ਵੀਰੇ ਉੱਥੋਂ ਪਹਿਲੇ ਨੰਬਰ ਤੇ ਠੀਕ ਹੈ ਉਦੋਂ ਕੀ ਉਮਰ ਸੀ ਬਾਈ ਜੀ ਉਦੋਂ ਦੋ ਦੰਦ 'ਚ ਪਾਇਆ ਸੀਗਾ ਠੀਕ ਹੈ ਠੀਕ ਹੈ ਵੀਰੇ ਫੀਡ ਬਾਰੇ ਦੱਸ ਦਿਓ ਵੀਰੇ ਦੀ ਫੀਡ ਕੀ ਪਾਉਣੇ ਕਿਵੇਂ ਕੋਈ ਫੀਡ ਕੋਈ ਬਸ ਫੀਡ ਨਹੀਂ ਕੋਈ ਬਾਹਰ ਜਾਂ ਦੁੱਧ ਪੀਂਦਾ ਜੀ ਦੁੱਧ ਪੀਂਦਾ ਠੀਕ ਹੈ ਜਿਹੜੀ ਇਹਦੀ ਡਾਈਟ ਭਾਈ ਜੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕ੍ਰੋਸਿੰਗ ਕਰਵਾਉਣੇ ਕ੍ਰੋਸਿੰਗ ਵੀ ਸਾਰੇ ਫੀਸ ਹੈਗੀ ਕੋਈ ਸਾਰੇ ਬੱਚੇ ਬਰਬਰੀ ਦੇ 8000 ਤੇ ਬੀਟਲ ਦੇ ਫੀਸ ਹੈ ਬੱਕਰੇ ਰਿਜ਼ਲਟ ਦੱਸ ਦਿੰਦਾ ਬੱਕਰੇ ਠੀਕ ਹੈ ਬਹੁਤ ਸ਼ਾਨਦਾਰ ਪੱਠ ਧਿਆਨ ਨਾਲ ਬਾਈ ਫੇਰ ਸੁਣ ਲਓ ਇਹ ਸੇਲ ਵਾਸਤੇ ਤਾਂ ਨਹੀਂ ਗਈ ਬੀਟਾ ਦੇ ਖੀਰੇ ਬੱਚਿਆਂ ਦੇ ਸ਼ੋਅ ਵਾਸਤੇ ਲੈ ਕੇ ਆਇਆ ਠੀਕ ਬੱਕਰੀ ਆਉਂਦੀ ਉਹਨਾਂ ਦੇ ਵਿੱਚ ਬਹੁਤ ਸ਼ਾਨਦਾਰ ਬਾਈ ਲੰਗ ਦੇ ਨੇੜੇ ਆਪਣਾ ਬਾਈ ਜੀ ਆ ਜਾਣ ਆਪਣਾ ਨੰਬਰ ਬੋਲ ਦਿਓ ਵੀਰੇ 6882 ਤੇ ਜਿਹੜੇ ਭਰਾ ਦੀ ਐਂਟਰੀ ਨਹੀਂ ਹੋਣੀ ਜਾਂ ਕਰਾਲੇ ਹੁਣੇ ਇੱਕ ਦੋ ਮਿੰਟ ਦੇ ਕੋਲੇ ਬੱਚੇ ਬਹੁਤ ਧੰਨਵਾਦ ਬਾਈ ਜੀ ਲਓ ਬਾਈ ਜੀ ਆਪਾਂ ਰਖਾਲਾ ਮੰਡੀ ਦੇ ਉੱਤੇ ਜਿਹੜੇ ਦੋ ਸ਼ਾਨਦਾਰ ਵੇਖ ਰਹੇ ਹਾਂ ਬਾਈ ਜੀ ਬਰੀਡਰ ਜੈੱਟ ਬਲੈਕ ਕਲਰ ਦੇ ਆ ਬਾਈ ਵੀ ਖੜਾ ਨਾਲ ਅੱਜ ਕੀ ਹਾਲ ਆ ਬਾਈ ਬੜੇ ਚਿਰਾਂ ਬਾਅਦ ਅੱਜ ਆਇਆ ਥੋੜ੍ਹੇ ਜਿਹੇ ਕੰਮਾਂ 'ਚ ਵੀ ਜਾਣਾ ਕੋਈ ਗੱਲ ਨਹੀਂ ਅੱਜ ਬਈ ਆਏ ਆ ਸਾਰੇ ਕੀ ਹਾਲ ਆ ਬਾਈ ਜੀ ਕਿਹੜਾ ਪਿੰਡ ਆ ਬਾਈ ਜੀ ਆਪਣਾ ਜੋਗਾਨੰਦ ਪਿੰਡ ਹੈ ਜੀ ਜੋਗਾਨੰਦ ਪਿੰਡ ਆ ਬਾਈ ਜੀ ਇਹ ਦੋਵੇਂ ਬਰੀਡਰ ਆਪਣੇ ਆ ਬਾਈ ਜੀ ਹਾਂਜੀ ਇਹ ਆਪਣੇ ਬੰਜਾ ਦਾ ਠੀਕ ਹੈ ਆਪਣਾ ਉਹਦਾ ਸ਼ਹਿਰ ਤੇ ਰਹਿੰਦਾ ਠੀਕ ਹੈ ਚਲੋ ਪਰ ਇਹਦੇ ਬਾਰੇ ਦੱਸ ਦਿਓ ਜੀ ਆਹ ਡਿਟੇਲ ਇਹਦੀ ਕਿੰਨੀ ਹਾਈਟ ਹੋਊਗੀ ਵੀਰੇ ਇਹਦੀ ਚਾਰ ਦੰਦ 43 ਇੰਚ ਹੈਟ ਹੈ ਨੱਕ ਨੁੱਕ ਬਹੁਤ ਸਿੰਗੀ ਸੁੰਗੀ ਦਾ ਕੰਨਾਂ ਦਾ ਪੂਰਾ ਵਧੀਆ ਹਾਈਟ ਵੀ ਚੰਗੀ ਹੈ ਹਜੇ ਚਾਰ ਦੰਦ ਇਹ ਸੇਲ ਵਾਸਤੇ ਸ਼ੋਅ ਵਾਸਤੇ ਲੈ ਕੇ ਆਏ ਆਪਾਂ ਸ਼ੋਅ ਵਾਸਤੇ ਲੈ ਕੇ ਆਏ ਠੀਕ ਹੈ ਕੰਪੀਟੀਸ਼ਨ ਵਾਸਤੇ ਬਾਈ ਜੀ ਪਹੁੰਚੇ ਹਾਂ ਛੇ ਦੰਦ ਅਜੇ ਛੱਡਿਆ ਨੀ ਇਹਦੀ ਅਜੇ ਰੱਖੀ ਨੀ ਫੀਸ ਆਪਾਂ ਕ੍ਰੋਸਿੰਗ ਤੇ ਚਾਲੂ ਨੀ ਕਰੀ ਠੀਕ ਹੈ ਕੀ ਫੀਡ ਪਾਉਣੇ ਇਹਨੂੰ ਫੀਡ ਤਾਂ ਬਾਈ ਆਪਣਾ ਬਾਬਾ ਗੋਟ ਫਾਰਮ ਵਾਲਿਆਂ ਨੇ ਹੁਣ ਆਪਾਂ ਨੂੰ ਦੱਸੀ ਸੀ ਇੱਕ ਫੀਡ ਤੇ ਉਹ ਪਾ ਰਹੇ ਹੁਣ ਇਸ ਟਾਈਮ ਤੇ ਪਹਿਲਾਂ ਅਸੀਂ ਵੈਸੇ ਹੀ ਮਤਲਬ ਦਾਣੇ ਪਾਉਂਦੇ ਨਹੀਂ ਕੋਈ ਮਾੜਾ ਮੋਟਾ ਦੱਸੋ ਨਾ ਵੀ ਫੀਡ ਦੇ ਵਿੱਚ ਕੀ ਹੋਏਗਾ ਮਾੜਾ ਮੋਟਾ ਬਾਬਾ ਗੋਟ ਫਾਰਮ ਤੁਸੀਂ ਸਬਸਕ੍ਰਾਈਬ ਕਰ ਲਿਓ ਠੀਕ ਹੈ ਉਹਨਾਂ ਨੇ ਵੀਡੀਓ ਪਾਈ ਵੀ ਹੈ ਠੀਕ ਹੈ ਤਾਂ ਉਹ ਚਾਲੂ ਕੀਤੀ ਆਪਾਂ ਠੀਕ ਹੈ ਪਹਿਲਾਂ ਆਪਾਂ ਨਾਰਮਲੀ ਪਾਉਂਦੇ ਸੀਗੇ ਠੀਕ ਹੈ ਇੱਕ ਫੀਡ ਇੱਥੇ ਹੀ ਪਹੁੰਚੀ ਹੈਗੀ ਉਹ ਉਹੀ ਤਾਂ ਨਹੀਂ ਕਿਤੇ ਉਹੀ ਫੀਡ ਉਹ ਨਹੀਂ ਜੀ ਉਹ ਹੋਰ ਹੈ ਉਹ ਆਪਣਾ ਹੋਰ ਹੈ ਜੀ ਠੀਕ ਹੈ ਬਾਬਾ ਗੋਟ ਫਾਰਮ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਫੀਡ ਦੇਖ ਸਕਦੇ ਹੋ ਵੀਡੀਓ ਉਹਨਾਂ ਨੇ ਪਾਈ ਵੀ ਹੈ ਇਹ ਉਹੀ ਫੀਡ ਪਾ ਕੇ ਤਿਆਰ ਕਰੇ ਵੀ ਹੈ ਹਾਂ ਜੀ ਉਹਦੇ ਨਾਲ ਬਹੁਤ ਚਮਕ ਆਈ ਹੈ ਜੀ ਹੁਣ ਚਮਕ ਆਈ ਹੈ ਜੀ ਅਸੀਂ ਉਹ ਸਟਾਰਟ ਠੀਕ ਹੈ ਕੋਈ ਹੋਰ ਵੀ ਫੀਡ ਦਿੰਦੇ ਹੋ ਤਾਂ ਲੈਦਾ ਹੋਰ ਤਾਂ ਤੇਲ ਤੂਲ ਮਾੜਾ ਮੋਟਾ ਦੇ ਦੇ ਜੀ ਠੀਕ ਹੈ ਜੀ ਹੁਣ ਆਹ ਬੱਕਰੇ ਬਾਰੇ ਪੁੱਛਦੇ ਹਾਂ ਬਾਈ ਇਹ ਕਿੰਨੇ ਦੰਦ ਆ ਜੀ ਬੱਕਰਾ ਇਹ 6 ਦੰਦ ਹੋਰ ਦੇਖ ਸਕਦੇ ਬਾਈ
ਬਹੁਤ ਸ਼ਾਨਦਾਰ ਬੱਕਰਾ ਫੁੱਲੇ ਵਾਲੇ ਪਹਿਲੇ ਨੰਬਰ ਤੇ ਆਈ 6 ਦੰਦ ਚ ਇਹ ਕੰਪੀਟੀਸ਼ਨ ਦੇ ਵਿੱਚ ਪਹਿਲਾਂ ਪਾਇਆ ਸੀਗਾ ਇਹ ਬੱਕਰਾ ਫੁੱਲੇ ਵਾਲੇ ਪਾਇਆ ਭਾਈ ਕੰਪੀਟੀਸ਼ਨ ਪਹਿਲੇ ਨੰਬਰ ਤੇ ਆਇਆ 6 ਨੰਬਰ 6 ਦੰਦ ਕਿੱਥੋਂ ਜੀ ਫੁੱਲੇ ਵਾਲੇ ਫੁੱਲੇ ਵਾਲੇ ਠੀਕ ਹੈ ਠੀਕ ਹੈ ਠੀਕ ਹੈ ਬੱਕਰੀ ਦੇ ਦਦੇ ਭਾਈ ਇਹਦੀ ਇਹਦੀ ਹੈਗੀ ਫੀਸ ਕ੍ਰੋਸਿੰਗ ਹਾਂਜੀ ਇਹਦੀ 1500 ਰੁਪਏ ਇਹਦੀ 1500 ਰੁਪਏ ਕ੍ਰੋਸਿੰਗ ਫੀਸ ਹੈ ਆਪਣਾ ਵੀ ਪਿੰਡ ਕਿਹੜਾ ਜੀ ਬਠਿੰਡਾ ਜੀ ਖਾਸ ਖਾਸ ਬਠਿੰਡਾ ਠੀਕ ਹੈ ਕੋਈ ਇਹਦੀ ਫੀਡ ਬਾਰੇ ਦੱਸ ਦਿਓ ਬਈ ਤੁਸੀਂ ਇਹਦੀ ਫੀਡ ਆਮ ਖਾਸ ਨਹੀਂ ਪਾਉਣੀ ਗਰਮੀ ਚ ਹਲਕਾ ਜੀ ਹਲਕਾ ਹਾਂਜੀ ਕਣਕ ਕੁਣਕ ਜਾਂ ਸ਼ੈਲ ਪਾ ਦਿੰਦੇ ਮੱਕੀ ਪਾ ਦਿੰਦੇ ਇੱਕ ਦੋ ਸਾਡੀ ਚ ਪਾਉਣਾ ਜੀ 2 ਮਹੀਨੇ ਤਾਂ ਗਰਮੀ ਚ ਜ਼ਿਆਦਾ ਸੀ ਸਿਲਕਾ ਤੇ ਉਹੀ ਰੱਖ ਠੀਕ ਹੈ ਚੌਕਰੀ ਠੀਕ ਹੈ ਜੀ ਇਹ ਤਾਂ ਮਾਲਕ ਹੋਣੇਗਾ ਆਈ ਰੇ ਆਈ ਆ ਵੀ ਬਾਈ ਕੰਪੀਟੀਸ਼ਨ ਵਾਸਤੇ ਲੈ ਕੇ ਆਏ ਬਾਈ ਜੀ ਆਪਣੀਆਂ ਵੀਰੇ ਠੀਕ ਹੈ ਇਹਨਾਂ ਬਾਰੇ ਦੱਸ ਬਾਈ ਯਾਰ ਆ ਪੱਠ ਬਾਰੇ ਇਹ ਪੱਠ ਆ ਵੀਰੇ ਇਹ 6 ਮਹੀਨਾਂ ਦੀ ਪੱਠ ਹੈ ਜੀ 6 ਮਹੀਨਾਂ ਦੀ ਪੱਠ ਹੈ ਠੀਕ ਹੈ ਆ ਦੇਖ ਸਕਦੇ ਹੋ ਬਾਈ ਜੀ ਪਿਓਰ ਜੱਟ ਬਲੈਕ ਚੰਗਾ ਨੱਕ ਸਿੰਘੀ ਠੀਕ ਹੈ ਕਿੰਨੇ ਮਹੀਨਿਆਂ ਦੀ ਕਿਹਾ ਸੀ ਵੀਰੇ 6 ਮਹੀਨਿਆਂ ਦੀ ਪੱਠ ਹੈ ਠੀਕ ਹੈ ਤੇ ਆ ਵੀਰੇ ਇਹਦੇ ਬਾਰੇ ਦੱਸੋ ਇਹ 2 ਦੰਦ ਪੱਠ ਹੈ ਠੀਕ ਹੈ ਇਹ ਕ੍ਰੋਸ ਤਾਂ ਨਹੀਂ ਹੋਈ ਹੈ ਜੀ ਇਹ ਪੱਠ ਜੀ ਠੀਕ ਹੈ ਠੀਕ ਕਿੰਨੀ ਹਾਈਟ ਹੋਊ ਇਹਦੀ 38 ਹੈ ਵੀਰੇ 38 ਵੀਰੇ ਹਾਂਜੀ 38 ਇੰਚ ਹਾਈਟ ਹੈ ਬਹੁਤ ਸ਼ਾਨਦਾਰ ਹੈ ਕੰਨਾ ਕੰਨ ਦੇ ਨੱਕ ਨੁੱਕੀ ਬਹੁਤ ਸ਼ਾਨਦਾਰ ਹੈ ਵੀ ਠੀਕ ਹੈ ਠੀਕ ਹੈ ਉਹ ਦੇਖ ਸਕਦੇ ਵੀਰੇ ਪਿਓਰ ਕਲਰ ਹੈ ਤੇ ਪਹਿਲਾਂ ਵੀ ਮੁਕਾਬਲੇ ਦੇ ਵਿੱਚ ਪਾਂਗਾ ਵੀਰੇ ਨਹੀਂ ਜੀ ਪਹਿਲੇ ਫਸਟ ਪਹਿਲੀ ਵਾਰੀ ਹੈ ਪਹਿਲੀ ਵਾਰੀ ਹੈ ਠੀਕ ਹੈ ਠੀਕ ਹੈ ਕੋਈ ਹੋਰ ਵੀ ਜਾਨਵਰ ਆ ਜਿਹੜਾ ਆਪਾਂ ਮੁਕਾਬਲੇ ਦੇ ਵਿੱਚ ਪਾਉਣਾ ਤਿੰਨੇ ਜਾਨਵਰ ਹੀ ਪਾ ਰਹੇ ਆ ਜੀ ਆ ਤਿੰਨੇ ਹਾਂਜੀ ਠੀਕ ਹੈ ਕੀਰਾ ਬੱਚਾ ਕੀਰੀ ਪੱਠਾ 2 ਦੰਦ ਪੱਠਾ ਠੀਕ ਹੈ ਠੀਕ ਹੈ ਆਪਣਾ ਨਾਮ ਕੀ ਹੈ ਜਸਵੀਰ ਸਿੰਘ ਕਿਹੜਾ ਪਿੰਡ ਸੀ ਬਾਈ ਆਪਣਾ ਪਿੰਡ ਕੁੰਡਲਾ ਜੀ ਪਿੰਡ ਕੁੰਡਲਾ ਠੀਕ ਹੈ ਠੀਕ ਹੈ ਤੇ ਆ ਬੱਕਰੇ ਬਾਰੇ ਵੀ ਦੇ ਦਿਓ ਵੀਰੇ ਡਿਟੇਲ ਇਹ ਕਿੰਨੇ ਮਹੀਨਿਆਂ ਦਾ 6 ਮਹੀਨੇ ਦੀ ਆ ਭੈਣ ਭਰਾ ਹੀ ਦੋਵੇਂ ਇਹ ਦੋਵੇਂ ਭੈਣ ਭਰਾ ਠੀਕ ਆ ਆ ਜਿਹੜੀ ਪੱਠ ਹੈ ਜਾਂ ਬੱਕਰਾ ਜਿਹੜਾ ਲੋਹਾ ਕੋ ਬੱਚੇ ਇਹ ਡਾਕਟਰ ਮਸਤਾਕ ਉਹਦੇ ਬੱਕਰੇ ਦੇ ਬੱਚੇ ਦੋਨੇ ਜੀ ਡਾਕਟਰ ਮਸਤਾਕ ਠੀਕ ਹੈ ਠੀਕ ਹੈ ਠੀਕ ਹੈ ਬਾਈ ਜੀ ਲਓ ਬਾਈ ਜੀ ਸ਼ਾਨਦਾਰ ਬਿੱਟਲ ਬੱਕਰੀ ਪਹੁੰਚੀ ਹੋਈ ਹੈ ਰਖਾਲਾ ਬੱਕਰਾ ਮਣੀ ਦਿੱਤੇ ਕੀ ਵਾਲਾ ਬਾਈ ਜੀ ਬਾਈ ਜੀ ਬੱਕਰੀ ਜਿਹੜੀ ਆਪਾਂ ਲੈ ਕੇ ਪਹੁੰਚੇ ਕੰਪੀਟੀਸ਼ਨ ਵਾਸਤੇ ਹੈ ਕੰਪੀਟੀਸ਼ਨ ਵਾਸਤੇ ਲੈ ਕੇ ਪਹੁੰਚੇ ਬਾਈ ਕਿਹੜਾ ਪਿੰਡ ਸੀ ਬਾਈ ਜੀ ਆਪਣਾ ਕੋਠਾ ਗੁਰੂ ਪਿੰਡ ਕੋਠਾ ਗੁਰੂ ਦਾ ਠੀਕ ਹੈ ਠੀਕ ਹੈ ਬੱਕਰੀ ਬਾਰੇ ਦੱਸੋ ਵੀਰੇ ਕਿੰਨੇ ਦੰਦ ਹੋ ਗਏ ਇਹ 4 ਦੰਦ ਹੈ 4 ਦੰਦ ਦਾ ਬੱਕਰੀ ਹੈ ਇੱਕ ਬੱਚਾ ਵੀਰੇ ਆਹ ਪਹਿਲਾਂ ਸੂਈ ਹੈ ਠੀਕ ਹੈ ਠੀਕ ਹੈ ਪਹਿਲੀ ਵਾਰੀ ਸੂਈ ਹੈ ਕਿੰਨੀ ਹਾਈਟ ਹੋ ਵੀਰੇ ਇਹਦੀ 38 ਇੰਚ ਪਲੱਸ ਹੈ 38 ਪਲੱਸ ਹਾਈਟ ਆ ਇਹ ਸੇਲ ਵਾਸਤੇ ਵੀ ਹੈਗੀ ਹੈ ਕਿ ਮੁਕਾਬਲੇ ਵਾਸਤੇ ਲੈ ਕੇ ਆਏ ਸੇਲ ਵਾਸਤੇ ਠੀਕ ਹੈ ਮੁਕਾਬਲੇ ਵਾਸਤੇ ਲੈ ਕੇ ਆਏ ਬਾਈ ਆ ਮਗਰ ਆ ਬੱਚਾ ਬਹੁਤ ਚੰਗਾ ਕੰਨਾਂ ਦੀ ਲੈਂਥ ਬਹੁਤ ਚੰਗੀ ਠੀਕ ਹੈ ਬਾਈ ਜੀ ਬਹੁਤ ਬਹੁਤ ਧੰਨਵਾਦ